ਸਭ ਤੋਂ ਪਹਿਲਾਂ ਸਕਰੀਨ ਤੇ ਵੇਖ ਰਹੇ ਹੋ ਸੋਨਾਲੀਕਾ DI 60। ਇਹ ਟਰੈਕਟਰ ਵਿਕਾਊ ਆ ਜੀ, 2003 ਮਾਡਲ ਆ। ਬਹੁਤ ਸਾਫ਼ ਪਿਆ ਟਰੈਕਟਰ, ਕੰਡੀਸ਼ਨ ਦਾ ਸਾਰਾ ਓਰੀਜਨਲ ਆ। ਪਾਵਰ ਸਟੀਅਰਿੰਗ ਦੇ ਨਾਲ ਆ। ਇੰਜਨ ਗੇਅਰ ਲਿਫਟ ਪੰਪ ਦਾ ਜਮਾ ਓਕੇ, ਕੋਈ ਕਮੀ ਪੇਸ਼ੀ ਨਹੀਂ। ਖਰੀਦਣ ਸਮੇਂ ਚੰਗੀ ਤਰ੍ਹਾਂ ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ। ਮਿਊਜ਼ਿਕ ਸਿਸਟਮ ਨਾਲ ਦੇਣਾ ਜੀ ਟਰੈਕਟਰ ਦੇ। ਤੇ ਟਰੈਕਟਰ ਪੰਜਾਬ ਨੰਬਰ, ਏਰੀਆ ਜੀਰਾ। ਰੇਟ 2.5 ਲੱਖ ਹੈ ਜੀ। ਮੌਕੇ ਤੇ ਮਾਨਤਾਨ ਹੋ ਜਾਊਗਾ। ਨੰਬਰ ਵੀਰ ਦਾ ਨੋਟ ਕਰ ਲਓ 62 398 46036। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।